हेलो नमस्ते सत श्री अकाल एवरीवन, दिस इज़ नेहा। वेलकम ऑल ऑफ यू इन द न्यू रिएक्शन वीडियो। मैं आ गई हाँ नई रिएक्शन वीडियो लेके थोड़े सारे अंदर ले। सो गाइज, अज दी वीडियो होने लगी आ, थानू पता है कि बहुत दिनों तो मतलब बहुत टाइम पहला तो यह कॉन्ट्रोवर्सीज चल रही ने सिद्धू मूसेवाले की बहुत लोगों के नाल, नाले उन्होंने बेस्ट फ्रेंड जो कह सकते टीम उन्हों की सी बिग बर्ड सनी माल्टन वाले। सो उन्होंने नाल उन्होंने काफ़ी ज़्यादा कॉन्ट्रोवर्सीज हुई सी एंड बहुत रिप्लाई दिते सी एक दूजे नूं दोनों ने। सो अज वीडियो उदे ते होण लगी आ। मैं थानू पहला दसदा कि मेरा इस वीडियो नूं बनाउण दा कोई ऐसा मकसद नहीं हैगा कि मैं वीडियो नूं मतलब हेट स्प्रैड कर रही हाँ, प्रमोट कर रही हाँ कि आप लोग जो है मतलब अपना वो करो अपने मन से, क्योंकि मुझे बहुत सारे ऐसे कमेंट्स आते हैं कि तुसी क्यों हेट स्प्रैड कर दे। मैनू मतलब एक गल समझ नहीं आती कि बहुत सारे चैनल है गाइज, मैं बहुत सारे चैनल देखती हाँ तो नाले मैं उनके कमेंट्स पढ़ती हाँ, क्योंकि मैनू थोड़ा हर्ट होंदा है कि मैनू इदां दे कमेंट्स आते हैं कि उन्होंने एक भी मतलब इदां दा कमेंट्स नहीं आया हुंदा कि मतलब बहुत सारे चैनल हैगे उहदे उत्ते मतलब रिएक्शन करदे आ, करण औजला दे भी, सिद्धू मूसेवाले दे भी। तो मैनू अगर मैं करण औजला दे वीडियो बनानी हाँ, मैनू सिद्धू मूसेवाले कहंदे आ फैनस कि तुसी क्यों वीडियो बनांदे हो करण औजला दी, करण अगर मैं सिद्धू मूसेवाले दी बनानी है तो मैनू करण औजला दे फैन कहंदे तुसी क्यों वीडियो बनांदे हो। सो गाइस, ये मेरा काम है रिएक्शन वीडियो करना, क्योंकि रिएक्शन चैनल है तो आपको मतलब ये पता होना चाहिए कि रिएक्शन देना है मुझे। कोई भी सॉन्ग आता है तो मुझे इस पर रिएक्शन देना पड़ता है, चाहे कोई भी सॉन्ग हो, चाहे बहुत सारे सॉन्ग ऐसे पड़े हैं। ये नहीं कि मैं करण औजला सिद्धू मूसेवाला ही बनाती हूँ, बहुत सारे ढेर सारे सिंगर जो भी सॉन्ग आता है नया हिप हॉप वाले आते हैं, या कैसे जैसे मैंने कल बनाया अर्जुन ढिल्लों पर, मैंने वो भी रिएक्शन दिया है। तो रिएक्शन देना मेरा काम है, आपको जो पसंद है आप वो देखा करो और जो नहीं पसंद है उसको छोड़ दिया करो आप लोग। तो बाकी मेरे साथ आप ऐसे ही बने रहो, किसी भी बात का अगर बुरा लगा हो तो उसको प्लीज़ माइंड मत करना, क्योंकि मुझे नीचे सीधा आप लोग जो है स्ट्रेट फॉरवर्ड कमेंट करके बता सकते हो कि आपने जो ऐसा क्यों बोला। सो अभी जो है हम उनका सुनते हैं, वीडियो देखते हैं, क्योंकि बहुत दिन से ना मुझे कमेंट्स आ रहे थे कि आप जो है इनकी वीडियो बनाओ, तो आपके कमेंट्स आते हैं तभी मैं वीडियो बनाती हूँ। सो चलो फिर देखते हैं, सुनते हैं कि क्या ऐसा है इस वीडियो में। हजे तक जो माई ब्लॉक गाने के पैसे कहने से ना, माई ब्लॉक हजे रिलीज़ नहीं हुआ, जिस दिन रिलीज़ होगा उस दिन पैसे दे के रिलीज़ कर लूंगा, ठीक है ना। तो थोड़े दिन आज तो बाद भरावा साडा काट है, गुस्सा तां चढ़ गया। दो महीने मैसेज किए, दो महीने भरा गाने से की करना, दो महीने बाद पैसे भी नहीं मंगे जिथो ब्रो, असि आख्या भरा दस दे गाने का की करिए हूं। ब्रो जे तू गाना रिलीज़ कर साडा, वो यार अगले की मर्जी, अगला करे चाहे ना करे, जे अगले वधिया लगू कर दू, नहीं लगूगा तो नहीं करूगा। रोटियां खा के गए यार, घटो घटो उसकी शर्म तो कर लो यार। केड़ी रोटी खिलाई है तू मेनू ब्रो, तेरे घरे मैं अज तक नहीं आया ब्रो, अज तक नहीं आया तेरे घरे ब्रो, ना मैं आना, तू एजा बंदा ਸਾਡੇ ਘਰੇ ਲਾ ਗਿਆ ਤੂੰ ਮਹੀਨੇ ਮਹੀਨੇ ਬ੍ਰੋ, ਮੇਰੇ ਛੱਡ, ਤੈਨੂੰ ਪਤਾ ਕਿਹਦੇ ਘਰੇ ਤੂੰ ਮਹੀਨੇ ਮਹੀਨੇ ਲਾ ਗਿਆ ਹੈ ਬ੍ਰੋ, ਗੱਲਾਂ ਕਰੀ ਜਾਂਦਾ ਬ੍ਰੋ, ਰੋਟੀ ਖਾਧੀ ਆ, ਹਾਂ ਖਾਧੀ ਆ, ਸਾਡੀ ਮੰਮੀ ਨੇ ਪਕਾਈ ਹੈ ਬ੍ਰੋ, ਯਾਦ ਆ ਜੋ ਲੱਸੀ ਪੀ ਜਾਂਦਾ ਸੀਗਾ, ਬੁੱਲ ਚੱਟੀ ਜਾਂਦਾ ਸੀ ਬਾਅਦ ਲੱਸੀ ਪੀ ਕੇ, ਬੜੀ ਸਵਾਦ ਬਣੀ ਆ ਲੱਸੀ। ਕੱਲਾ ਕੱਲਾ ਜਵਾਕ ਕਰਦਾ ਤਾਂ ਮਾਂ ਪਿਓ ਨੇ ਮੇਰੇ, ਝੂਠ ਨਹੀਂ ਬੋਲਦਾ ਬਿਲਕੁਲ ਵੀ, ਠੀਕ ਹੈ ਆਪਣੇ ਬੇਬੇ ਬਾਪੂ ਦੀ ਕਸਮ, ਜਿੱਥੇ ਵੀ ਪੰਗਾ ਪੈਂਦਾ ਤੂੰ ਮਾਂ ਦੀ ਕੱਛ ਵਿੱਚ ਵੜ ਜਾਂਦਾ ਬ੍ਰੋ। ਮੇਰੀ ਮਾਂ, ਮੇਰਾ ਪਿਓ ਨਾ ਏਦਾਂ ਬਹੁਤ ਸਾਰੇ ਕੋਲ ਮਾਂ ਪਿਓ ਹੈਗੇ ਆ, ਸਾਰੇ ਕੋਲ ਹੈਗੇ, ਤੂੰ ਕਿਉਂ ਅੱਗੇ ਕਰਦਾ ਹਰੇਕ ਗੱਲ ਦੇ ਬ੍ਰੋ, ਕਿਉਂ ਹਰੇਕ ਗੱਲ ਦੇ ਤੂੰ ਉਹਨੂੰ ਅੱਗੇ ਕਰਦਾ ਵਿਚਾਰਿਆਂ ਨੂੰ, ਤੂੰ ਆ ਬ੍ਰੋ ਤੇਰੀ ਗੱਲ ਤਾਂ ਚੱਲਦੀ ਆ, ਫੇਮ ਤੈਨੂੰ ਮਿਲਦੀ ਆ, ਜਦੋਂ ਡਿੱਗਣ ਦਾ ਮੌਕਾ ਆਉਂਦਾ ਨਾ ਤੂੰ ਉਹਨਾਂ ਨੂੰ ਮੋਹਰੇ ਕਰ ਦਿੰਦਾ। ਤੁਹਾਨੂੰ ਦੇਖਣਾ ਪੈਂਦਾ ਮਿੱਤਰਾ, ਜਿਨ੍ਹਾਂ ਨੇ ਕਹਿਣਾ ਉਹਨੇ ਬ੍ਰੋ $5,000 ਲੈਣਾ ਬ੍ਰੋ, ਬ੍ਰੋ ਡੰਮੀ ਹੋ ਗਈ, ਇੰਨੇ ਪੈਸੇ ਲੈਣੇ ਆ ਬ੍ਰੋ, ਇਹ ਭਰਾ ਇਹ ਤੁਸੀਂ ਕਰਦੇ ਹੋ ਹਰਕਤਾਂ ਇਹੋ ਜਿਹੀਆਂ, ਅਸੀਂ ਨਹੀਂ ਕੀਤੀ ਬ੍ਰੋ। ਵਟ ਡਿਡ ਦਿਸ ਮੀਨ ਬ੍ਰੋ, ਹਾਂ ਕਿਹੜੀ ਡੰਮੀ ਬਣਾਈ ਆ ਬ੍ਰੋ, ਕਿਹੜੇ $5,000 ਮਾਰੇ ਆ ਬ੍ਰੋ, ਇੱਕ ਪਾਸੇ ਤੋਂ ਉਹਨਾਂ $1,00,000 ਪਿੱਛੇ ਅਸੀਂ ਯਾਰੀਆਂ ਤੋੜੀ ਜਾਂਦੇ ਹਾਂ, ਇੱਕ ਪਾਸੇ ਤੋਂ ਅਸੀਂ $5,000 ਮੰਗਦੇ ਲੋਕਾਂ ਦਾ ਬ੍ਰੋ, ਬਹੁਤ ਸੀ ਅਸੀਂ ਤਿੱਥੋਂ ਆਹ ਵੀ ਸੁਣ ਲਾ ਹੁਣ, ਜੇ ਤੂੰ ਗੱਲ ਛੇੜੀ ਲਈ ਆ ਅਸੀਂ ਕਰਦੇ ਹਾਂ ਬ੍ਰੋ, ਇਹਨੂੰ ਮਿਰਚਾਂ ਤਾਂ ਲੱਗੀਆਂ ਕਦੇ, ਇਹ ਤੋਂ ਅਸੀਂ 3,500 ਕੈਨੇਡੀਅਨ ਲੈਂਦੇ ਸੀਗੇ, ਜਦੋਂ ਅਸੀਂ ਇਹਦੇ ਨਾਲ ਬੋਲਣ ਨੂੰ ਹਟੇ ਹਾਂ ਅਸੀਂ ਆਖਿਆ ਸਿੱਧੂ ਦੇਖ ਲਾ ਆਪਣੀ ਯਾਰੀ ਯੂਰੀ ਹੈ ਨੀ, ਆਪਾਂ ਜਿੰਨੇ ਬਾਕੀਆਂ ਤੋਂ ਲੈਣੇ ਅਸੀਂ ਤਿੱਥੋਂ ਲੈਣੇ ਆ $5,000,
ਤੂੰ ਆਖਿਆ ਬ్రో ਤੁਸੀਂ ਮੈਥੋਂ 5000 ਲੈਣੇ ਅਸੀਂ ਆਖਿਆ ਹਾਂ 5000 ਲੈਣੇ ਆ ਬ్రో ਮੇਰਾ ਵਿਸ਼ਵਾਸ ਤਾਂ ਬਹੁਤ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਦਾ ਪਤਾ ਨਹੀਂ ਮੈਨੂੰ ਹੋਵੇ ਜਾਂ ਨਾ ਹੋਵੇ ਪਤਾ ਨਹੀਂ ਕਿ ਕਦੋਂ ਤੂੰ ਰੱਬ ਦਾ ਬੰਦਾ ਬਣ ਗਿਆ ਬ్రో ਤੂੰ 3 ਸਾਲ ਤੇ ਨਾ ਘੁੰਮਿਆ ਤੂੰ ਇੱਕ ਵਾਰੀ ਨਹੀਂ ਆਖਿਆ ਸੀ ਨਹੀਂ ਆਪਾਂ ਇੱਥੇ ਮੋਰਟਨ ਕੋਲ ਦੇ ਰੁਕ ਜਿਹਨੇ ਮੱਥਾ ਟੇਕ ਲਈਏ ਇੱਕ ਵਾਰੀ ਤੂੰ ਆਖਿਆ ਬ్రో ਹੋਰ ਤੂੰ ਲਾਈਵਾਂ ਤੇ ਲੋਕਾਂ ਨੂੰ ਐਵੇਂ ਪਾਗਲ ਬਣਾਈ ਜਾਂਦਾ ਬ్రో ਮੈਂ ਰੱਬ ਦਾ ਇਹ ਮੈਂ ਰੱਬ ਦੇਖ ਰਿਹਾ ਭਰਾ ਜੇ ਲੋਕਾਂ ਨੂੰ ਅਸਲੀਅਤ ਪਤਾ ਹੋਵੇ ਨਾ ਤੂੰ ਤਾਂ ਆਪ ਨੂੰ ਰੱਬ ਮੰਨਦਾ ਬ్రో ਤੂੰ ਹੀ ਰੱਬ ਆ ਸਾਰਿਆਂ ਦਾ ਤੇਰੇ ਮਨ ਵਿੱਚ ਤੂੰ ਵੀ ਗਾਣਾ ਲੀਕ ਮੈਂ ਆਪ ਕੀਤਾ ਹੋਵੇ ਮੇਰੀ ਇੱਥੋਂ ਜ਼ਬਾਨ ਖਤਮ ਹੋ ਜੇ ਗਾਉਣਾ ਹੀ ਹਟ ਜਾ ਮੈਂ ਅਸੀਂ ਗਾਣੇ ਲੀਕ ਕੀਤੇ ਹਨ ਬ్రో ਜਿਹੜੇ ਬਾਕੀ ਚੱਲ ਮੰਨ ਲਿਆ ਬ్రో ਜਿਹੜੇ ਬਰਡ ਦੇ ਬੀਟਾਂ ਦੇ ਗਾਣੇ ਬਣਾਏ ਉਹ ਲੀਕ ਹੋ ਗਏ ਨਾ ਜਿਹੜੇ ਬਾਕੀ ਗਾਣੇ ਤੇਰੇ ਬਣਦੇ ਉਹ ਕਿਵੇਂ ਲੀਕ ਹੁੰਦੇ ਆ ਜਿਹੜੇ ਇੰਟੈਂਸ਼ਨਾਂ ਕੀਤੇ ਆ ਤੂੰ ਬ్రో ਗਾਣਾ ਕਿਹੜਾ ਨਹੀਂ ਲੀਕ ਹੋਇਆ ਤੇਰਾ ਬ్రో ਅਸੀਂ ਕੀਤੇ ਸਾਰੇ ਸਾਰਾ ਕੁਝ ਪਿਆ ਬ్రో ਅੱਜ ਤੱਕ ਕੁਛ ਨਹੀਂ ਲੀਕ ਕੀਤਾ ਜੇ ਕਰਨਾ ਨਾ ਜੇ ਲੀਕ ਤੇ ਆ ਕੇ ਬ్రో ਨੰਗ ਰਹਿਣਾ ਤੂੰ ਨੰਗ ਮੈਨੂੰ 4 ਦਿਨ ਹੋ ਗਏ ਮੈਂ ਦੇਖੀ ਹੁੰਦਾ ਇਹ ਪੈਸੇ ਦੱਬਲੇ ਪੈਸੇ ਉਹਨਾਂ ਨੂੰ ਇਹ ਪੁੱਛੋ ਵੀ ਪੈਸੇ ਕਮਾਏ ਕਿਵੇਂ ਤੁਸੀਂ ਬ్రో ਫੋਰਗੇਟ ਅਬਾਊਟ ਇਟ ਹੋਰ ਕਿਹੜਾ ਆਊਟਲਾ ਗਾਣਾ ਜਿਹੜਾ ਬੀਟਾਂ ਇਹਨਾਂ ਦੇ ਪੈਸੇ ਕਿੱਥੇ ਆ ਬ్రో ਬੀਟਾਂ ਦੇ ਪੈਸੇ 5000 ਸੀਗੇ ਤੂੰ 3500 ਦੇ ਗਿਆ ਵੇਅਰ ਇਜ਼ ਦ ਅਦਰ 1500 ਬ్రో ਵੇਅਰ ਇਜ਼ ਦ ਅਦਰ 1500 ਟੈਲ ਮੀ ਦੈਟ ਅਸੀਂ ਫੇਰ ਵੀ ਚੁੱਪ ਬੈਠੇ ਰਹੇ ਹਾਂ ਬ్రో ਮਿੱਤਰਾ ਪੈਸੇ ਲੈਣੇ ਆ ਮੈਂ ਪੈਸੇ ਦੇਣੇ ਨਹੀਂ ਕਿਸੇ ਦੇ ਪਹਿਲਾਂ ਤੁਸੀਂ ਕਿੰਨੇ ਕ ਪੈਸੇ ਕਮਾਏ ਬਾਈ ਦੱਸੋ ਮੈਨੂੰ ਸਾਡੇ ਨਾਮ ਤੇ ਮਾਰ ਮਾਰ ਠੱਗੀਆਂ ਤੁਸੀਂ ਹੁਣ ਤੱਕ ਇੱਥੇ ਤੱਕ ਆਏ ਹੋ ਸਾਰੇ ਜਾਣੇ ਆਰਟਿਸਟ ਵਿੱਚ ਕੋਈ ਤੇਰੀ ਕਮਾਈ ਨਹੀਂ ਭਾਈ ਨੇ ਪੈਸੇ ਦੇਣੇ ਨਹੀਂ ਤੂੰ ਬੰਦਾ ਹੀ ਚੋਰ ਆ ਆਰਟਿਸਟ ਤਾਂ ਬਥੇਰੇ ਵਧੀਆ ਹੁੰਦੇ ਆ ਬ్రో ਜਿਹੜੀ ਤੇਰੀ ਪਰਸਨੈਲਿਟੀ ਨਾਲ ਚੋਰ ਨਿਕਲੀ ਜਾਂਦਾ ਤੂੰ ਤੁਹਾਡੀਆਂ ਤੇ ਇੰਟਰਵਿਊਆਂ ਪਈ ਜਾਂਦੀਆਂ ਲੋਕਾਂ ਤੇ ਵੀ 2 ਲੱਖ 2 ਲੱਖ 2.5 ਲੱਖ ਰੁਪਏ ਤੁਸੀਂ ਚੋਰੀ ਕਰਦੇ ਹੋ ਸਟੂਡੈਂਟ ਠੀਕ ਹੈ ਨਾ ਇਹ ਮੈਂ ਉਦੋਂ ਨਹੀਂ ਧਿਆਨ ਦਿੱਤਾ ਤੁਸੀਂ ਸਟੂਡੈਂਟਾਂ ਤੋਂ 10-15 ਸਟੂਡੈਂਟ ਤੁਹਾਨੂੰ ਹੁਣੇ ਹੀ ਮਿਲ ਜਾਣਗੇ ਇੱਥੋਂ ਜਿੰਨਾਂ ਦੇ ਪੈਸੇ ਖਾਗਾ ਤੁਸੀਂ ਕੀਤੇ ਨਾ ਮੈਂ ਕਹਿਣਾ ਨਹੀਂ ਚਾਹੁੰਦਾ ਠੀਕ ਹੈ ਨਾ ਹਜੇ ਤੱਕ ਤੁਸੀਂ ਪੈਸੇ ਦੇਣੇ ਆ ਲੋਕਾਂ ਦੇ ਤੇ ਇੱਕ ਸਿੰਗਲ ਬੰਦਾ ਮੇਰੇ ਮੂਹਰੇ ਕਰਕੇ ਦਿਖਾ ਦਿਓ ਮੇਰੇ ਮੈਂ ਲੱਖ ਰੁਪਏ ਪਿੱਛੇ ਟੱਕੀ ਲੱਗੇ ਮੇਰਾ 90-90 ਲੱਖ ਰੁਪਇਆ ਦੱਬਿਆ ਲੋਕਾਂ ਨੇ ਤੁਸੀਂ ਸਾਨੂੰ ਸਟੂਡੈਂਟ ਨਾਲ ਪਿੱਛੇ ਮੜਨਾ ਆ ਕੇ ਅਸੀਂ ਸਟੂਡੈਂਟ ਨਾਲ ਖੜੇ ਹੋ ਬੋ ਖੜੇ ਰਵਾਂਗੇ ਬੋ ਸਾਨੂੰ ਮੜਾ ਕਣਾ ਆਖ ਲੋ ਬੋ ਜਿੱਥੇ ਅਸੀਂ ਸਟੂਡੈਂਟ ਦੀ ਹੈਲਪ ਕਰ ਸਕਦੇ ਅਸੀਂ ਕਰਾਂਗੇ ਬੋ ਤੂੰ ਹੀ ਆਂਦਾ ਸੀ ਬੋ ਸਟੂਡੈਂਟ ਨਾਲ ਕੰਮ ਨਾ ਕਰੋ ਬੋ ਉਹ ਤੁਹਾਡਾ ਲੈਵਲ ਡਾਊਨ ਕਰਦੇ ਆ ਬੋ ਭਰਾਵਾ ਤੂੰ ਵੀ ਸਟੂਡੈਂਟ ਹੀ ਸੀਗਾ ਵੋਟ ਗਾਣਾ ਕਿਵੇਂ ਨਿਕਲਿਆ ਇੱਕ ਗੱਲ ਦਾ ਰਿਪਲਾਈ ਆਦੇ ਜਿਹੜੇ 11 ਭਰਾ ਸੀ ਉਹਨਾਂ ਨੂੰ ਪੁੱਛ ਲਾ ਬ్రో ਕਿਉਂ ਲਾਇਆ ਕਨਵਰ ਨੇ ਆਖਿਆ ਕਿ ਬ్రో ਜੇ ਸ਼ੋਅ ਲਾਉਣਾ ਤਿੰਨਾਂ ਦਾ ਸ਼ੋਅ ਆ ਸਨੀ ਬਰਡ ਤੇ ਸਿੱਧੂ ਦਾ ਤੂੰ ਮੈਨੂੰ ਫੋਨ ਕਰੀ ਜਾਂਦਾ ਬ్రో ਬਰਡ ਨੂੰ ਨਹੀਂ ਲੈ ਕੇ ਜਾਣਾ ਆਪਾਂ ਕਿਉਂ ਨਹੀਂ ਲੈ ਕੇ ਜਾਣਾ ਬ్రో ਤੂੰ ਮੈਨੂੰ ਕਿਵੇਂ ਫੋਨ ਕਰੀ ਜਾਂਦਾ ਕਿਹਨਾਂ ਕਿ ਬਰਡ ਨੂੰ ਹੀ ਲੈ ਕੇ ਜਾਣਾ ਬ్రో ਕਿਉਂ ਨਹੀਂ ਲੈ ਕੇ ਜਾਣਾ ਲੀਕ ਗਾਣੇ ਤਾਂ ਮੇਰੀ ਵੱਜਣੇ ਨੇ ਗਾਣੇ ਤਾਂ ਨਹੀਂ ਬਿੱਗ ਬਰਡ ਦੇ ਵੱਜਣ ਲੱਗੇ ਵੀ ਬਿੱਗ ਬਰਡ ਹੇਕ ਲਾਈ ਜਾਂਦਾ ਸਿੱਧੂ ਮੂਸੇ ਵਾਲੀ ਵੱਜੂ ਅੱਜ ਦਿਨ ਬਰਡ ਨੂੰ ਨਾ ਮੈਂ ਇੱਕ ਦਿਨ ਜਿੱਦਣੇ ਨੇ ਗਾਣੇ ਲੀਕ ਕੀਤੇ ਨੇ ਨਾ ਟੀਜ਼ਰ ਪਾਇਆ ਮੈਨੂੰ ਸਾਲਾ ਇਹ ਬੁਰਾ ਲੱਗੀ ਜਾਵੇ ਮਹਾਂ ਯਾਰ ਗਾਣਾ ਲੋਕਾਂ ਨੇ ਲੀਕ ਕਰਤਾ ਹੁਣ ਇੱਕ ਵੀਡੀਓ ਸੀ ਸਾਲੀ ਵੀਡੀਓ ਤੂੰ ਲੀਕ ਕਰਦੇ ਹਨਾ ਮੈਨੂੰ ਇਸ ਗੱਲ ਦੀ ਗੁੱਸਾ ਸੀ ਮਹਾਂ ਯਾਰ ਲੋਕ ਤਾਂ ਚੱਲ ਜਿਹੜੇ ਕਰੀ ਜਾਂਦੇ ਕਰੀ ਜਾਂਦੇ ਸਾਲਾ ਤੁਸੀਂ ਤਾਂ ਮੇਰੇ ਨਾਲ ਰਹਿੰਦੇ ਤੁਸੀਂ ਤਾਂ ਮਾੜੀ ਮੋਟੀ ਸ਼ਰਮ ਕਰੋ ਮੈਂ ਜਦੋਂ ਵੀਡੀਓ ਮੈਨੂੰ ਭੇਜੀ ਕਿਸ ਨੇ ਕਹਿੰਦਾ ਬਾਈ ਇਹਨੇ ਟੀਜ਼ਰ ਪਾਇਆ ਮੈਂ ਥੱਲੇ ਲਿਖਿਆ ਹੋਇਆ 20000 ਕਮੈਂਟ ਆ ਗਏ ਮੈਂ ਗਾਣਾ ਲੀਕ ਕਰੂੰ ਕਹਿੰਦਾ ਸੀ ਆ ਕਿ ਟੀਜ਼ਰ ਪਾਦਾ ਉਹ ਵੀ ਸਾਡਾ ਹੱਕ ਬਣਦਾ ਬ్రో ਤੂੰ ਜਿਹੜੀ ਚੀਜ਼ ਖਰੀਦੀ ਨਹੀਂ ਨਾ ਸਾਡਾ ਹੱਕ ਹੋ ਗਿਆ ਸੀ ਬਣਾਈ ਆ ਤੈਨੂੰ ਪਤਾ ਲੱਗ ਗਿਆ ਕਿ ਪੰਜਾਬ ਨੂੰ ਵਧੀਆ ਲੱਗਦਾ ਨਾ ਬ్రో ਆਪਾਂ ਹਰ ਇੱਕ ਗਾਣਾ ਲੀਕ ਕਰਦੇ ਆ ਮੈਂ ਨਹੀਂ ਆਖੇ ਤੇਰੇ ਫੋਨ ਤੋਂ ਆਇਆ ਬ్రో ਮੈਂ ਅੱਜ ਵੀ ਹੈ ਨਾ ਤੂੰ ਨਹੀਂ ਸ਼ਾਇਦ ਤੇ ਫੋਨ ਤੋਂ ਕੀਤਾ ਬ్రో ਪਰ ਤੈਨੂੰ ਪਤਾ ਕਿ ਜੇ ਮੈਂ ਆਦੇ ਦੋਸਤਾਂ ਨੂੰ ਗਾਣਾ ਦਊਂਗਾ ਨਾ ਉਹਨਾਂ ਨੇ ਆਪ ਹੀ ਵੰਡ ਦੇਣਾ ਕੁੜੀਆਂ ਨੂੰ ਮੁੰਡਿਆਂ ਨੂੰ ਜਿਹੜੇ ਉਹਨਾਂ ਦੇ ਯਾਰ ਬੇਲੀ ਆ ਹੁਣ ਤੇਰੇ ਤੇ ਨਾ ਇੰਜਾਬ ਲਾਏ ਲੋਕੀ ਲਾਉਣ ਹਨਾ ਜਿਹੜੇ ਮਿਊਜ਼ਿਕ ਪ੍ਰੋਡਿਊਸਰਾਂ ਦੀ ਵਿਚਾਰਿਆਂ ਦੀ ਕੋਈ ਅਜੇ ਤੱਕ ਬਾਤ ਨਹੀਂ ਪੁੱਛਦਾ ਤੇ ਇਹਨਾਂ ਬੰਦਿਆਂ ਨੂੰ ਯਾਰ ਮੈਂ ਨਾਲ ਲਾ ਕੇ ਖੜਾ ਆ ਠੀਕ ਹੈ ਨਾ ਤੂੰ ਜਲਸ ਆ ਬੰਦਾ ਤੂੰ ਜਲਸ ਬਥੇਰਾ ਬ్రో ਜਿਹੜਾ ਜਿਹੜਾ ਤੇਰਾ ਬੰਦੇ ਬੋਲੇ ਨਾ ਤੇਰੇ ਹੱਕ ਵਿੱਚ ਨਾ ਬੋਲੇ ਤੂੰ ਉਹਨਾਂ ਖਿਲਾਫ ਹੋਣਾ ਤੂੰ ਜਿੰਨਾ ਬੰਦੇ ਨਾਲ ਖੜਾ ਨਾ ਉਹਨਾਂ ਨੂੰ ਪੁੱਛ ਜਿਹੜੇ ਬੰਦੇ ਨਾਲ ਮੈਂ ਹੁਣ ਤੁਰਿਆ ਕਿੱਡ ਨਾਲ ਤੁਰਿਆ ਰਾਹੁਲ ਚਾਹਲ ਨਾਲ ਤੁਰਿਆ ਪ੍ਰੇਮ ਢੱਲੋ ਨਾਲ ਤੁਰਿਆ ਜਿੰਨੇ ਬੰਦਿਆਂ ਨੂੰ ਨਾਲ ਤੁਰਿਆ ਨਾ ਜਿੰਨਾਂ ਦਾ ਮਕਾਮ ਦੇਖ ਭਰਾ ਪ੍ਰੇਮ ਢੱਲੋ ਤੂੰ ਮੈਨੂੰ ਇੱਕ ਬੇਨਤੀ ਆ ਪ੍ਰੇਮ ਢੱਲੋ ਨੂੰ ਪਿੱਛੇ ਨਾ ਛੱਡਦੀ ਬ్రో ਤੂੰ ਪ੍ਰੇਮ ਢੱਲੋ ਦੇ ਗਾਣੇ ਵੱਜਣੇ ਆ ਜ਼ਰੂਰ ਵੱਜਣੇ ਆ ਬ్రో ਮੈਂ ਵੀ ਜਿਹੜੇ ਵੀ ਚੱਜ ਦੇ ਗਾਣੇ ਨਾ ਉਹ ਵਜਾਉਣੇ ਆ ਬ్రో ਇਹਨਾਂ ਦੇ ਵੱਖ-ਵੱਖ
कन्वर्सेशन सी दोनों दी, मतलब कि रिप्लाई आई थिंक पहला सनी बाल्टन बिग बट वाले ने शायद एक वीडियो बनाई सी उसका रिप्लाई दिता होएगा या फिर तो दोनों की वक् वक् कन्वर्सेशन सी जो कि एडिट करके इकट्ठी बनाई गई है। बंदे ने काम बहुत सही किया है कि मतलब जो वीडियो बनाई है एक गल का उधरों रिप्लाई आ रहा सी, तो आप ये नहीं कह सकते कि रिप्लाई की कमी सी दोनों वालों रिप्लाई बहुत तगड़े मिल रहे सी। एंड भाई भी कह रहे हैं कि भाई तुसी है ना इदा कर लोग तो करते हैं गाने लीक, पर तुसी मेरे नाल रहिंदे हो तुसी गाने लीक कर रहे हो। गाइज सानू किसी नूं नहीं पता कि इन्हां दे आपस दे विच दी गल की होई है, क्योंकि मीडिया या फिर यूट्यूब उत्ते या फिर किसी भी उत्ते बड़ियां वीडियो पईयां होईयां ने, आपां उहदे ते विश्वास नहीं कर सकदियां, क्योंकि मैं ऑनेस्टली मैं विश्वास नहीं कर सकदी हाँ, क्योंकि कई बार हुंदा है कि दो बंदियां दे विच आपस दे विच घट थोड़ा मतलब लड़ाई का माहौल हुंदा है, लेकिन लोग जो हुंदे आ उस वीडियो नूं इतना ज़्यादा वायरल करदे आ एंड इतना कुछ बोलते हैं कि उस वीडियो को मतलब जो है वायरल कर देते हैं और इतनी आपस में उनके बीच में लड़ाई हो जाती है। सो सानू नहीं पता कि दोनों दे विच की कन्वर्सेशन हुई आ एंड शायद इकट्ठे हो जाण, रब करे हो जाण, क्योंकि टीम सी एक माड़ा बोलिया एक दूजे नूं जो है सामने बैठ के गल्लां होण, सो सब कुछ सही हो जाए बस यही है। बाकी ये थी वीडियो, होप्स आपको रिएक्शन वीडियो पसंद आई होगी। सो वीडियो को आप लोग लाइक एंड शेयर करना मत भूलना। सिद्धू मूसेवाला आर्मी कमेंट करके जाना ज़रूर कि कौन कौन उनका फ़ैन है एंड इंस्टाग्राम पे जाके किसने फॉलो करा है, कौन कर रहा है, किसने किया है, कौन करने वाला है, मुझे बताना ज़रूर। सो मिलते हैं अब हम नेक्स्ट रिएक्शन वीडियो के साथ, तब तक जो है आप लोग अपना ध्यान रखें, घर पर रहें और सेफ रहें। बाय बाय एवरीवन।